ਥੋੜੇ ਫਿਰ ਜੇ ਮੰਨ ਲਓ ਟਿਕਟ ਮਿਲਦੀ ਹੈ, ਵੈਸੇ ਪੋਸਟਾਂ ਤਾਂ ਲਗਾਤਾਰ ਸ਼ੇਅਰ ਹੋ ਰਹੀਆਂ ਨੇ, ਕੋਈ ਕਹਿੰਦਾ ਜੀ ਗੁਰਮੇਲ ਸਿੰਘ ਕੁਲਾਬਲੇਰ ਪੱਟੀ ਤੋਂ ਆਊਗਾ ਤੇ ਅਨੂਪ ਜੀ ਖੇਮਕਰਨ ਹਲਕੇ ਤੋਂ ਲੜਨਗੇ, ਇਹੋ ਜਿਹਾ ਕੁਝ ਸਪਸ਼ਟ ਹੋਇਆ ਜੀ? ਨਹੀਂ, ਮੈਂ ਉਹ ਇਕੱਲਾ ਸ਼ਖਸ ਹਾਂ ਜਿਸ ਬੰਦੇ ਨੇ ਨਸ਼ੇ ਦੇ ਖਿਲਾਫ ਆਵਾਜ਼ ਚੁੱਕੀ ਸੀ, ਔਰ ਉਸ ਵੇਲੇ ਆਵਾਜ਼ ਚੁੱਕੀ ਸੀ ਜਦ ਵਿਰਸਾ ਸਿੰਘ ਦੀ ਤੂਤੀ ਸਾਡੇ ਖੇਮਕਰਨ ਹਲਕੇ ਦੇ ਵਿੱਚ ਬੋਲਦੀ, ਜਿਹੜੇ ਸਾਡੇ ਵੀਰ ਭੈਣ ਭਰਾ ਇਸ ਡਰੱਗ ਦੇ ਵਿੱਚ ਫਸ ਚੁੱਕੇ ਆ ਉਹਨਾਂ ਨੂੰ ਸੰਭਾਲਣਾ ਕਿੱਦਾਂ ਆ? ਇੰਨੀ ਤਾਂ ਜਗ੍ਹਾ ਆਪਣੇ ਕੋਲ ਹਸਪਤਾਲਾਂ 'ਚ ਨਹੀਂ ਹੈਗੀ, ਇੰਨੀ ਜਗ੍ਹਾ ਆਪਣੇ ਕੋਲ ਕੋਈ ਆਪਣਾ ਕੋਈ ਨਸ਼ਾ ਮੁਕਤ ਕੇਂਦਰਾਂ ਦੇ ਵਿੱਚ ਨਹੀਂ ਹੈਗੀ, ਇਹਨਾਂ ਨੂੰ ਸੰਭਾਲਾਂਗੇ ਕਿਵੇਂ? ਤਾਂ ਫਿਰ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਉਹਨਾਂ ਦਾ ਕੀ ਬਣੂਗਾ? ਆਉਣ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ, ਮੈਂ ਹਾਂ ਗੁਰਚੇਤ ਸਿੰਘ ਔਲ। ਦੋਸਤੋ, ਰਾਜਨੀਤੀ ਤਾਂ ਗੱਲ ਕਰ ਲਈਏ, ਹਾਲਾਂਕਿ ਬਾਈ ਦੀਆਂ ਇਲੈਕਸ਼ਨਾਂ ਲੰਘ ਗਈਆਂ ਨੇ ਔਰ ਉਸ ਤੋਂ ਬਾਅਦ ਬੀਜੇਪੀ ਦੇ ਵਿੱਚ ਜਾਂ ਕਾਂਗਰਸ ਦਾ ਹੋਵੇ ਚਾਹੇ ਅਕਾਲੀ ਦਲ ਦਾ ਹੋਵੇ ਤਾਂ ਵੱਡਾ ਉਥਲ ਪੁਥਲ ਹੋਣਾ ਸਟਾਰਟ ਹੋ ਗਿਆ। ਸੋ ਅੱਜ ਮੇਰੇ ਨਾਲ ਅਨੂਪ ਸਿੰਘ ਭੁੱਲਰ ਨੇ ਔਰ ਇਹਨਾਂ ਦਾ ਪਿਛੋਕੜ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਇੱਥੋਂ ਦੇ ਸਾਬਕਾ ਮੰਤਰੀ ਹਲਕਾ ਖੇਮਕਰਨ ਦੇ ਗੁਰਚੇਤ ਸਿੰਘ ਭੁੱਲਰ ਔਰ ਉਹਨਾਂ ਤੋਂ ਬਾਅਦ ਜਿਹੜੀ ਸੀਟ ਮਿਲਦੀ ਹੈ ਜੀ ਉਹ ਸੁਖਪਾਲ ਸਿੰਘ ਭੁੱਲਰ ਨੂੰ ਮਿਲਦੀ ਹੈ ਔਰ ਉਹਨਾਂ ਦੇ ਹੀ ਵੱਡੇ ਭਰਾ ਨੇ ਅਨੂਪ ਸਿੰਘ ਭੁੱਲਰ, ਥੋੜ੍ਹੇ ਦਿਨ ਪਹਿਲਾਂ ਹੀ ਬੀਜੇਪੀ ਦੇ ਵਿੱਚ ਸ਼ਾਮਿਲ ਹੋਏ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਹਾਲਾਂਕਿ ਦੇਖਿਆ ਜਾਵੇ ਤਾਂ ਪਿਛੋਕੜ ਵਧੀਆ ਸੀ, ਕਾਂਗਰਸ ਦੇ ਨਾਲ ਜੁੜੇ ਹੋਏ ਸੀ, ਮੰਤਰੀ ਵੀ ਰਹੇ ਨੇ, MLA ਵੀ ਲਗਾਤਾਰ ਰਹੇ ਨੇ ਔਰ ਦੂਜੇ ਪਾਸੇ ਵਿਰਸਾ ਸਿੰਘ ਬਟੂਆ ਅਤੇ ਹੋਰ ਥੋੜ੍ਹੇ ਦਿਨ ਪਹਿਲਾਂ ਹੀ ਉੱਧਰ ਬੀਜੇਪੀ ਦੇ ਵਿੱਚ ਗੁਰਮੁਖ ਸਿੰਘ ਕੁੱਲਾ ਬਲੇਰ ਸ਼ਾਮਿਲ ਹੁੰਦੇ ਨੇ। ਸੋ ਕਿਤੇ ਨਾ ਕਿਤੇ ਗੱਲਾਂ ਜਹਿਣ ਦੇ ਵਿੱਚ ਜ਼ਰੂਰ ਆਉਂਦੀਆਂ ਨੇ, ਹਾਲਾਂਕਿ ਕੁਰਸੀ ਖੁੱਸਦੀ ਵੀ ਨਜ਼ਰ ਆਉਂਦੀ ਦਿਖਦੀ ਹੈ ਕਿਤੇ ਨਾ ਕਿਤੇ। ਸੋ ਅਰੂਪ ਜੀ ਹੁਣਾਂ ਦੇ ਨਾਲ ਗੱਲਬਾਤ ਕਰਾਂਗੇ। ਅਨੂਪ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ। ਬਹੁਤ ਬਹੁਤ ਧੰਨਵਾਦ ਜੀ ਔਲਖ ਸਾਹਿਬ। ਅਨੂਪ ਜੀ, ਜੇ ਗੱਲ ਕਰ ਲਈਏ ਲੋਕਾਂ ਦੇ ਪੱਖੀ, ਲੋਕਾਂ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਭਰਾ ਭਰਾ ਤਾਂ ਇਕੱਠੇ ਹੀ ਸੀ ਜੋ ਪਹਿਲਾਂ ਹੋਇਆ ਤਾਂ ਸਾਰੇ ਨੂੰ ਪਤਾ, ਪਰ ਉਹ ਫਿਰ ਵੀ ਕਿਤੇ ਨਾ ਕਿਤੇ ਇਹ ਲੱਗਦਾ ਵੀ ਜਿਵੇਂ ਹੁਣ ਇਸ ਸਮੇਂ ਦੇਖਿਆ ਜਾਵੇ ਤਾਂ ਟੱਕਰ ਬੀਜੇਪੀ ਦੀ ਅਤੇ ਆਮ ਆਦਮੀ ਪਾਰਟੀ ਦੀ ਜ਼ਿਆਦਾ ਦੇਖਣ ਨੂੰ ਮਿਲਦੀ ਆ, ਤਾਂ ਉੱਥੇ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਵੀ ਗੱਲ ਆਉਂਦੀ ਹੈ ਵੀ ਸ਼ਾਇਦ ਕੁਰਸੀ ਖੁਸਰੀ ਨਜ਼ਰ ਆਉਂਦੀ ਲੱਗਦੀ ਸੀ ਵੀ ਸ਼ਾਇਦ ਗੁਰਮੁਖ ਸਿੰਘ ਕੁੱਲਾ ਬਲੇਰ ਉੱਥੋਂ ਇਲੈਕਸ਼ਨ ਲੜਨਗੇ ਅਤੇ ਕੁਰਸੀ ਜਿੱਤ ਜਾਣਗੇ ਤਾਂ ਸਾਡੀ ਜਿਹੜੀ ਕੁਰਸੀ ਵਿਰਾਸਤੀ ਤੁਰੀ ਆਉਂਦੀ ਉਹ ਸਾਡੇ ਤੋਂ ਖੁਸ ਜੂਗੀ, ਕਿਤੇ ਇਹ ਕਹਾਣੀ ਤਾਂ ਨਹੀਂ ਲੱਗਦੀ? ਇਹੋ ਜਿਹੀ ਕੋਈ ਕਹਾਣੀ ਨਹੀਂ, ਇਹ ਤਾਂ ਹਰ ਇੱਕ ਬੰਦੇ ਨੇ ਆਪਣੀ ਸੋਚ ਦੇ ਮੁਤਾਬਕ ਕੰਮ ਕਰਨਾ ਹੈ, ਆਪਣੀ ਸੋਚ ਦੇ ਮੁਤਾਬਕ ਉਹਨਾਂ ਨੇ ਪਾਰਟੀ ਦੇ ਵਿੱਚ ਜਾਣਾ ਹੈ, ਜਿੰਨੇ ਵੀ ਮਿਹਨਤ ਕੀਤੀ ਉਹਨੇ ਅੱਗੇ ਨਿਕਲ ਜਾਣਾ ਆ। ਇਹਦੇ 'ਚ ਤਾਂ ਕੁਰਸੀ ਜਿਹੜੀ ਆ ਉਹ ਭਰਾਵਾਂ ਦੀ ਚੀਜ਼ ਆ, ਉਹਨਾਂ ਨੇ ਭਰਾਵਾਂ ਨੂੰ ਹੀ ਪਤਾ ਉਹਨਾਂ ਨੇ ਕਿਹਦੇ ਸਿਰ 'ਤੇ ਤਾਜ ਰੱਖਣਾ ਅਤੇ ਕਿਹਦੇ ਸਿਰ ਤੋਂ ਤਾਜ ਲਾਉਣਾ। ਤਾਂ ਭੁੱਲਰ ਜੀ, ਜਿਵੇਂ ਕਿਹਾ ਜਾਂਦਾ ਵੀ ਹਮੇਸ਼ਾ ਵਿਰਾਸਤ ਦੇ ਵਿੱਚ ਹੀ ਲਾ ਲਓ, ਕਹਿੰਦੇ ਨੇ ਵੀ ਟਿਕਟ ਹਮੇਸ਼ਾ ਜਾਂ ਪੱਗ ਹਮੇਸ਼ਾ ਵੱਡੇ ਦੇ ਸਿਰ 'ਤੇ ਰੱਖੀ ਜਾਂਦੀ ਆ, ਤਾਂ ਉਹ ਟਿਕਟ ਤੁਹਾਨੂੰ ਮਿਲਦੀ ਸੀ, ਸੁਖਪਾਲ ਕਿਵੇਂ ਲਾਏ? ਇਹ ਤਾਂ ਪਾਰਟੀ ਹਾਈਕਮਾਂਡ ਦਾ ਫੈਸਲਾ ਜੀ, ਮੈਂ ਇਹਦੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਇਹ ਤਾਂ ਜੋ ਪਾਰਟੀ ਨੇ ਫੈਸਲਾ ਕੀਤਾ ਆਪਾਂ ਉਹਦਾ ਸਿਰ ਮੱਥੇ ਤੇ ਸਵਾਗਤ ਕੀਤਾ। ਨਹੀਂ, ਵੈਸੇ ਅੰਦਰ ਦੀਆਂ ਗੱਲਾਂ ਤੇ ਇਹ ਵੀ ਹੈਗੀਆਂ ਨੇ, ਕਹਿੰਦੇ ਵੀ ਟਿਕਟ ਐਲਾਨ ਹੋ ਗਈ ਸੀ ਅਨੂਪ ਜੀ ਨੂੰ, ਪਰ ਰੌਲਾ ਇਸੇ ਗੱਲ ਦਾ ਪੈ ਗਿਆ ਸੀ, ਇਸੇ ਕਰਕੇ ਟਿਕਟ ਲੇਟ ਹੋਈ ਸੀ, ਤੇ ਟਿਕਟ ਲੇਟ ਦਾ ਕਾਰਨ ਵੀ ਇਹ ਸੀ ਵੀ ਅਨੂਪ ਕਹਿੰਦਾ ਸੀ ਮੈਨੂੰ ਆਉਣੀ ਚਾਹੀਦੀ, ਸੁਖਪਾਲ ਕਹਿੰਦਾ ਸੀ ਮੈਨੂੰ ਆਉਣੀ ਚਾਹੀਦੀ। ਇਹ ਤਾਂ ਪਾਰਟੀ ਹਾਈਕਮਾਂਡ ਹੀ ਦੱਸ ਸਕਦੇ ਸੀ ਕਿਹਨੂੰ ਅਲਾਟ ਕੀਤੀ ਹੈ ਤੇ ਕਿਹਨੂੰ ਨਹੀਂ ਅਲਾਟ ਕੀਤੀ, ਮੈਂ ਇਹਦੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਅੱਛਾ, ਹੁਣ ਹਾਲਾਂਕਿ ਬੀਜੇਪੀ 'ਚ ਜਾਣ ਦਾ ਕਾਰਨ ਕੀ ਰਿਹਾ ਵੀ ਪਰਿਵਾਰ ਦੇ ਨਾਲ ਸਲਾਹ ਮਸ਼ਵਰਾ ਹੋਇਆ, ਤਾਂ ਇਹਦੇ ਵਿੱਚ ਜਾਣ ਨੂੰ ਵੀ ਕਹਿੰਦੇ ਲੰਮਾ ਸਮਾਂ ਲੱਗਦਾ ਜੀ? ਨਹੀਂ, ਮੇਰੇ ਵਾਸਤੇ ਤਾਂ ਕੋਈ ਲੰਬਾ ਸਮਾਂ ਨਹੀਂ ਲੱਗਿਆ ਜੀ, ਮੈਂ ਤਾਂ ਅੱਜ ਤੋਂ ਕੋਈ 10-15 ਦਿਨ ਪਹਿਲਾਂ ਹੀ ਪਾਰਟੀ ਹਾਈਕਮਾਂਡ ਦੇ ਨਾਲ ਗੱਲ ਕੀਤੀ ਅਤੇ ਨਾਲ ਹੀ ਮੈਨੂੰ ਹਫ਼ਤੇ 10 ਦਿਨਾਂ ਬਾਅਦ ਮੈਸੇਜ ਆ ਗਿਆ ਕਿ ਆਪਾਂ ਫਲਾਂ ਦਿਨ ਨੂੰ ਤੁਸੀਂ ਅੰਮ੍ਰਿਤਸਰ ਆ ਕੇ ਜੁਆਇਨ ਕਰੋ, ਔਰ ਮੇਰੇ ਮਨ ਦੀ ਖਾਹਿਸ਼ ਵੀ ਸੀਗੀ ਜੇ ਮੈਂ ਜੁਆਇਨ ਕਰਾਂ ਦਿੱਲੀ ਨਾ ਕਰਾਂ, ਚੰਡੀਗੜ੍ਹ ਨਾ ਕਰਾਂ, ਜਾਂ ਤਰਨ ਤਾਰਨ ਕਰਾਂ, ਜਾਂ ਗੁਰੂ ਕੀ ਨਗਰੀ ਅੰਮ੍ਰਿਤਸਰ ਕਰਾਂ। ਸੋ ਇਸ ਕਰਕੇ ਮੈਨੂੰ ਉਹਨਾਂ ਨੇ, ਜਿਸ ਦਿਨ ਉਹਨਾਂ ਦਾ ਅੰਮ੍ਰਿਤਸਰ ਸ਼ੇਖਾਵਤ ਜੀ ਦਾ ਪ੍ਰੋਗਰਾਮ ਬਣਿਆ, ਉਹਨਾਂ ਨੇ ਮੈਨੂੰ ਮੈਸੇਜ ਭੇਜ ਦਿੱਤਾ ਅਤੇ ਮੈਂ ਜਾ ਕੇ ਉੱਥੇ ਪਾਰਟੀ ਜੁਆਇਨ ਕੀਤੀ। ਤਾਂ ਅਨੂਪ ਜੀ, ਜਿਵੇਂ ਗੱਲ ਕਰਦੇ ਤੁਹਾਡੇ ਹਲਕੇ ਖੇਮ ਕਰਨ ਦੀ, ਵੀ ਲੰਮਾ ਤੁਹਾਡਾ ਸਮਾਂ ਪਿਛੋਕੜ ਜਿਹੜਾ ਤੁਹਾਡਾ ਕਾਂਗਰਸ ਦੇ ਨਾਲ ਜੁੜਿਆ ਹੋਇਆ ਜੀ, ਉਸ ਤੋਂ ਬਾਅਦ ਸੁਖਪਾਲ ਭੁੱਲਰ ਵੀ ਉੱਧਰ ਰਿਹਾ, ਤੁਹਾਡੀ ਸਟਾਰਟਿੰਗ ਦੇ ਵਿੱਚ ਜਦੋਂ ਤੁਹਾਡੇ ਫਾਦਰ ਸਾਹਿਬ ਰਾਜਨੀਤਿਕ ਦੇ ਵਿੱਚ ਸੀ, ਮੋਹਰੀ ਕਰਤਾਧਰ ਤਾਂ ਤੁਸੀਂ ਰਹੇ ਸੀ, ਜਿੱਥੇ ਫੋਨ ਲਾਉਣਾ ਜੋ ਕੰਮ ਕਰਨਾ ਫਾਦਰ ਸਾਹਿਬ ਦਾ ਤੁਸੀਂ ਕਰਦੇ ਹੁੰਦੇ ਸੀ, ਤਾਂ ਉਸ ਤੋਂ ਬਾਅਦ ਬੀਜੇਪੀ ਦੇ ਵਿੱਚ ਜਾਣਾ ਬਾਪੂ ਜੀ ਦੇ ਨਾਲ ਸਲਾਹ ਹੋਈ ਸੀ? ਇਹ ਸਾਡੀਆਂ ਅੰਦਰ ਦੀਆਂ ਗੱਲਾਂ ਆ, ਉਹ ਤੁਸੀਂ ਰਹਿਣ ਦਿਓ, ਉਹ ਫਿਰ ਕਿਸੇ ਦਿਨ ਮੌਕਾ ਲੱਗਾ ਤਾਂ ਜ਼ਰੂਰ ਡਿਸਕਸ ਕਰਾਂਗੇ, ਨਹੀਂ ਤੇ ਅੰਦਰ ਦੀਆਂ ਅੰਦਰੇ ਰਹਿਣ ਤੇ ਉਹ ਜ਼ਿਆਦੀਆਂ ਸੋਹਣੀਆਂ ਲੱਗਦੀਆਂ ਨੇ। ਤੇ ਵੈਸੇ ਆਪਸੀ ਜੀ ਭਰਾਵਾਂ ਦੇ ਵਿੱਚ ਜਿਹੜਾ ਤਾਲਮੇਲ ਆ ਕਿਵੇਂ? ਮੈਂ ਸਾਡੀ ਕੋਈ ਆਪਸੀ ਟਸਲ ਨਹੀਂ, ਸਾਡੀ ਸਿਰਫ ਸਿਆਸੀ ਲੜਾਈ ਆਪਸ ਦੇ ਵਿੱਚ, ਉਹ ਭਰਾਵਾਂ ਦੀ ਚੀਜ਼ ਆ, ਭਰਾਵਾਂ ਨੇ ਜਿਨ੍ਹਾਂ ਦੇ ਨਾਲ ਚੱਲਣਾ ਹੈ ਉਹਦੇ ਨਾਲ ਭਰਾਵਾਂ ਨੇ ਤੁਰ ਪੈਣਾ। ਅੱਛਾ, ਭਰਾ ਦੇ ਨਾਲ ਸਿਆਣੇ ਕਹਿੰਦੇ ਹੁੰਦੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਉਹ ਰਾਜਨੀਤੀ ਹੋਵੇ ਜਾਂ ਘਰ ਦਾ ਕੰਮ ਹੋਵੇ, ਤਾਂ ਭਰਾ ਦੇ ਨਾਲ ਭਰਾ ਲੜੂ ਕਿਵੇਂ?
ਇਹ ਤੇ ਲੋਕਾਂ ਲੜਾਈ ਲੜਨੀ ਹੈ ਜੀ, ਮੇਰੀ ਤਾਂ ਆਪਦੀ ਇੱਕ ਹੀ ਵੋਟ ਹੈ, ਇੱਕ ਹੀ ਉਹਦੀ ਹੈ, ਬਾਕੀ ਵੋਟਾਂ ਤਾਂ ਸਾਰੇ ਲੋਕਾਂ ਦੀਆਂ ਨੇ, ਉਹਨਾਂ ਨੇ ਪਾਉਣੀਆਂ ਨੇ, ਉਹਨਾਂ ਨੂੰ ਜਿਹੜੀ ਪਾਰਟੀ ਦੀ ਪਾਲਿਸੀ ਪਸੰਦ ਆਊਗੀ ਉਹਨਾਂ ਨੂੰ ਹੀ ਉਹਨਾਂ ਨੇ ਵੋਟ ਪਾਉਣੀ। ਫਿਰ ਤੁਸੀਂ ਆਪਣੇ ਹਲਕੇ ਲਈ ਕੀ ਨਵਾਂ ਵੱਖਰਾ ਕਰੋ? ਮੇਰੇ ਹਲਕੇ ਦੇ ਵਿੱਚ ਜੋ ਮੈਂ ਆਪ ਮਹਿਸੂਸ ਕੀਤਾ ਹੈ ਉਹ ਦੋ ਤਿੰਨ ਸਾਡੀਆਂ ਬਹੁਤ ਵੱਡੇ ਮੁੱਦੇ ਨੇ। ਸਭ ਤੋਂ ਵੱਡਾ ਮੁੱਦਾ ਜਿਹੜਾ ਸਾਡੇ ਇਲਾਕੇ ਦੇ ਵਿੱਚ ਹੈਗਾ ਉਹ ਹੀਰੋਇਨ ਤੇ ਸਮੈਕ ਦਾ ਮੁੱਦਾ ਹੈ। ਦੂਸਰਾ ਮੁੱਦਾ ਜਿਹੜਾ ਆ ਉਹ ਸਾਡੇ ਇੱਥੇ ਅਨਇੰਪਲੋਇਮੈਂਟ ਦਾ ਮੁੱਦਾ ਹੈ, ਐਜੂਕੇਸ਼ਨ ਦਾ ਮੁੱਦਾ ਹੈ, ਔਰ ਜਿਹੜਾ ਇਸ ਵੇਲੇ ਹਾਲਾਤ ਬਣ ਰਹੇ ਨੇ ਜਿਹੜਾ ਸਮੁੱਚੇ ਪੰਜਾਬ 'ਚ, ਜੇ ਪਹਿਲਾਂ ਇਹ ਦੁਆਬੇ 'ਚ ਹੁੰਦਾ ਸੀਗਾ, ਫਿਰ ਇਹਦਾ ਅਸਰ ਥੋੜ੍ਹਾ ਜਿਹਾ ਮਾਲਵੇ 'ਚ ਆਇਆ, ਹੁਣ ਮਾਝੇ ਦੇ ਵਿੱਚ ਆਇਆ। ਇੱਥੋਂ ਦੇ ਲੋਕ ਜਿਹੜੇ ਨੇ ਉਹ ਸਾਰੇ ਇਸ ਵੇਲੇ ਬਹੁਤ ਜ਼ਿਆਦਾ ਕ੍ਰੇਜ਼ੀ ਕਹਿ ਲਓ ਜਾਂ ਉਹਨਾਂ ਦੀ ਬਹੁਤ ਜ਼ਿਆਦਾ ਦੌੜ ਲੱਗ ਗਈ ਆ ਕਿ ਅਸੀਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਵੱਖਰੇ ਵੱਖਰੇ ਮੁਲਕਾਂ 'ਚ ਅਸੀਂ ਪਹੁੰਚਣਾ ਹੈ, ਔਰ ਉਹਦੇ ਦੌੜ ਦੇ ਵਿੱਚ ਕਈਆਂ ਦੇ ਵਿਚਾਰਿਆਂ ਦੇ ਪੈਸੇ ਵੀ ਡੁੱਬ ਰਹੇ ਆ, ਕਈਆਂ ਦੇ ਵਿਚਾਰਿਆਂ ਦੇ ਨੁਕਸਾਨ ਵੀ ਹੋ ਰਿਹਾ, ਕਈਆਂ ਦੇ ਵਿਚਾਰਿਆਂ ਦੇ ਰਿਸ਼ਤੇ ਵੀ ਟੁੱਟ ਰਹੇ ਨੇ ਇਸ ਗੱਲ ਦੇ ਉੱਤੇ ਆ ਕੇ। ਮੈਂ ਚਾਹੁੰਦਾ ਕੋਈ ਇਹੋ ਜਿਹਾ ਸਿਸਟਮ ਬਣੇ, ਇਹੋ ਜਿਹਾ ਕੋਈ ਪੋਲਿਸੀਆਂ ਲੈ ਆਈਏ ਜਿਹਦੇ ਨਾਲ ਸਾਡੇ ਸਾਰੇ ਲੋਕਾਂ ਦਾ ਨੁਕਸਾਨ ਹੋਣੋਂ ਬਚ ਗਏ। ਵੈਸੇ ਅਨੂਪ ਜੀ ਕਹਿੰਦੇ ਨੇ ਵੀ ਹੁਣ ਸਰਕਾਰ ਬਦਲੀ, ਆਮ ਆਦਮੀ ਪਾਰਟੀ ਆਈ ਸੱਤਾ ਦੇ ਵਿੱਚ, ਤਾਂ ਇਹ ਜਿਹੜੀਆਂ ਪੁਰਾਣੇ ਸੀ ਜਿਹੜੇ ਪੁਰਾਣੇ ਲੀਡਰ ਨਾਲ ਜੁੜੇ ਉਹਨਾਂ ਦੀ ਪਹੁੰਚ ਛਾਣ ਕਰ ਰਹੀ ਹੈ, ਰੇਡਾਂ ਹੋ ਰਹੀਆਂ ਨੇ ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਤੋਂ ਬਚਣ ਲਈ ਜਿਹੜੇ ਪੁਰਾਣੇ ਚਿੱਟ ਕੱਪੜੀ ਜਿਹਨਾਂ ਨੂੰ ਕਹਿ ਲੈਂਦੇ ਵੀ ਜਾਂ ਲੋਕਾਂ ਦਾ ਕਹਿੰਦਾ ਵੀ, ਉਹ ਕਹਿੰਦੇ ਨੇ ਤਾਂ ਇਹ ਬੀਜੇਪੀ 'ਚ ਸ਼ਾਮਿਲ ਹੋ ਰਹੇ ਨੇ, ਤਾਂ ਇਹ ਲੋਕ ਦੂਜੀਆਂ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਿਲ ਹੋ ਰਹੇ। ਆਪਣਾ ਤਾਂ ਬਸਤਾ ਸਭ ਤੋਂ ਹੌਲਾ ਬਸਤਾ ਹੈ ਜੀ, ਸਾਫ਼ ਸੁਥਰਾ ਬਸਤਾ, ਪਿਛਲੇ 30 ਸਾਲਾਂ ਦੇ ਵਿੱਚ ਜਿੱਥੇ ਮਰਜ਼ੀ ਖੰਗਾਲ ਲਓ ਓਪਨ ਹੋਕਾ ਆ, ਕੋਈ ਆ ਕੇ ਬਾਹਰ ਆ ਕੇ ਆਏ ਤਾਂ ਕਵੇ ਕਿ ਮੇਰੇ ਤੋਂ ਫਲਾਣੀ ਥਾਂ 'ਤੇ ਇਹਨੇ ਕਰਪਸ਼ਨ ਕੀਤੀ ਆ ਜਾਂ ਕੋਈ ਗੱਲ ਕੀਤੀ ਆ। ਐਨ ਜਿਹੋ ਜਿਹੇ ਸਾਫ਼ ਅਤੇ ਚਿੱਟੀ ਪੱਗ ਮੇਰੇ ਫਾਦਰ ਦੀ ਸੀ, ਉਹ ਹੀ ਸਾਫ਼ ਅਤੇ ਚਿੱਟੀ ਪੱਗ ਅੱਜ ਮੇਰੀ ਵੀ ਹੈ। ਤੁਹਾਡੇ ਫਿਰ ਜੇ ਮੰਨ ਲਓ ਟਿਕਟ ਮਿਲਦੀ ਹੈ, ਵੈਸੇ ਪੋਸਟਾਂ ਤਾਂ ਲਗਾਤਾਰ ਸ਼ੇਅਰ ਹੋ ਰਹੀਆਂ ਨੇ, ਕੋਈ ਕਹਿੰਦਾ ਜੀ ਗੁਰਮੇਲ ਸਿੰਘ ਕੁਲਾਬਲੇਰ ਪੱਟੀ ਤੋਂ ਆਊਗਾ ਅਤੇ ਅਨੂਪ ਜੀ ਖੇਮਕਰਨ ਹਲਕੇ ਤੋਂ ਲੜਨਗੇ, ਇਹੋ ਜਿਹਾ ਕੁਛ ਸਪਸ਼ਟ ਹੋਇਆ ਜੀ? ਨਹੀਂ, ਇਹ ਤਾਂ ਪਾਰਟੀ ਹਾਈਕਮਾਂਡ ਦਾ ਫੈਸਲਾ ਹੈ ਜੀ, ਪਾਰਟੀ ਨੇ ਕਿਹਨੂੰ ਕਿੱਥੇ ਟਿਕਟ ਦੇਣੀ ਆ, ਨਹੀਂ ਦੇਣੀ, ਸਾਡੇ ਤੋਂ ਪਾਰਟੀ ਦਾ ਕੰਮ ਕਰਾਉਣਾ ਆ, ਸਾਡੇ ਤੋਂ ਕੋਈ ਆਰਗੇਨਾਈਜੇਸ਼ਨ ਦਾ ਕੰਮ ਕਰਾਉਣਾ ਆ, ਆਪਾਂ ਤਾਂ ਪਾਰਟੀ ਦੇ ਉੱਤੇ ਆ, ਜੋ ਵੀ ਪਾਰਟੀ ਦਾ ਫੈਸਲਾ ਮੇਰੇ ਸਿਰ ਮੱਥੇ 'ਤੇ, ਪਹਿਲਾਂ ਵੀ ਜਿੰਨਾ ਚਿਰ ਕਾਂਗਰਸ 'ਚ ਰਹੇ ਹਾਂ ਉਹਦਾ ਵੀ ਹਰ ਫੈਸਲਾ ਆਪਦੇ ਸਿਰ ਮੱਥੇ 'ਤੇ ਮੰਨਿਆ, ਇਹਦਾ ਵੀ ਫੈਸਲਾ ਜੋ ਵੀ ਪਾਰਟੀ ਦਾ ਫੈਸਲਾ ਹੋਊਗਾ, ਇੱਕ ਵਫ਼ਾਦਾਰ ਸਿਪਾਹੀ ਦੇ ਤੌਰ 'ਤੇ ਲੜਾਂਗੇ, ਜੋ ਵੀ ਪਾਰਟੀ ਦਾ ਫੈਸਲਾ ਹੋਊਗਾ ਆਪਣੇ ਸਿਰ ਮੱਥੇ 'ਤੇ। ਅਨੂਪ ਜੀ ਜਿਵੇਂ ਤੁਸੀਂ ਪਹਿਲਾਂ ਕਾਂਗਰਸ ਦੇ ਨਾਲ ਸੰਬੰਧ ਰਹੇ ਹੈ ਨਾ, ਵੀ ਉਸ ਸਮੇਂ ਵੀ ਨਸ਼ਾ ਬਹੁਤ ਵਿਕਦਾ ਰਿਹਾ, ਤਾਂ ਚਾਹੇ ਆਮ ਆਦਮੀ ਪਾਰਟੀ ਵੀ ਆ ਗਈ ਤਾਂ ਵੀ ਨਸ਼ਾ ਉਹ ਦੀ ਉਹ ਤਿਉਂ ਦੀ ਤਿਉਂ ਸਾਡੇ ਮਾਝੇ ਦੇ ਵਿੱਚ ਸਭ ਤੋਂ ਵੱਧ ਨਸ਼ਾ ਮਿਲਦਾ, ਤਾਂ ਜੇ ਤੁਹਾਡੇ ਵਿਰੋਧੀ ਧਿਰ ਪਾਰਟੀ ਦੀ ਗੱਲ ਕਰ ਲਈਏ ਤਾਂ ਉਹਨਾਂ 'ਤੇ ਕਾਫੀ ਇਲਜ਼ਾਮ ਲੱਗਦੇ ਨੇ, ਤਾਂ ਉਹਨਾਂ ਬਾਰੇ ਤੁਸੀਂ ਕਿਵੇਂ ਦੇਖਦੇ? ਦੇਖੋ ਜਿਨ੍ਹਾਂ ਨੇ ਕੀਤਾ ਹੈ ਭੁਗਤਣਾ ਉਹਨਾਂ ਨੂੰ ਚਾਹੀਦਾ, ਮੈਂ ਤਾਂ ਇਸ ਤੋਂ ਬਾਅਦ ਤਾਂ ਕੁਛ ਨਹੀਂ ਕਹਿ ਸਕਦਾ। ਜੇ ਆਪਾਂ ਕਹੀਏ ਕਿ ਉਸ ਵੇਲੇ ਪਰਚੇ ਘੱਟ ਦਰਜ ਹੋਏ, ਉਸ ਵੇਲੇ ਕੁਛ ਹੋਏ, ਜਦ ਸਰਕਾਰ ਨੇ ਉੱਤੋਂ ਸ਼ੈਲਟਰ ਕਰਤਾ ਤੇ ਪਰਚੇ ਕਿਸ ਤਰ੍ਹਾਂ ਦਰਜ ਹੋ ਸਕਦੇ? ਮੈਂ ਉਹ ਇਕੱਲਾ ਸ਼ਖਸ ਹਾਂ ਜਿਸ ਬੰਦੇ ਨੇ ਨਸ਼ੇ ਦੇ ਖਿਲਾਫ਼ ਆਵਾਜ਼ ਚੁੱਕੀ ਸੀ, ਔਰ ਉਸ ਵੇਲੇ ਆਵਾਜ਼ ਚੁੱਕੀ ਸੀ ਜਦ ਵਿਰਸਾ ਸਿੰਘ ਦੀ ਤੂਤੀ ਸਾਡੇ ਖੇਮਕਰਨ ਹਲਕੇ ਦੇ ਵਿੱਚ ਬੋਲਦੀ ਸੀ, ਔਰ ਆਪਾਂ ਤਕੜੇ ਹੋ ਕੇ ਆਵਾਜ਼ ਚੁੱਕੀ ਆ, ਤਕੜੇ ਹੋ ਕੇ ਕੰਮ ਕੀਤਾ ਆ। ਅੱਜ ਜਿਹੜੀ ਪਾਲਿਸੀ ਤੁਹਾਨੂੰ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਜਾਂ ਹੋਰ ਵੱਖ ਵੱਖ ਥਾਵਾਂ 'ਤੇ ਜਿਹੜੀ ਦਵਾਈਆਂ ਮਿਲਦੀਆਂ ਨੇ, ਇਹ ਮੈਂ ਸ਼ਾਇਦ ਤੁਹਾਡੇ 'ਚੋਂ ਕੋਈ ਪੱਤਰਕਾਰ ਭਰਾ ਉਸ ਵੇਲੇ ਤਰਨ ਤਾਰਨ ਹੋਊਗਾ ਜਦ ਕੌਫੀ ਵਿਦ ਕੈਪਟਨ ਦਾ ਦੌਰ ਚੱਲਿਆ ਸੀਗਾ, ਮੈਂ ਉਹ ਬੰਦਾ ਸੀਗਾ ਜਿੱਥੇ ਇਸ ਮੈਂ ਉੱਥੇ ਇਹ ਗੱਲ ਕੀਤੀ ਸੀ ਕਿ ਕੈਪਟਨ ਸਾਹਿਬ ਤੁਸੀਂ ਕਹਿੰਦੇ ਹੋ ਕਿ ਮੈਂ ਨਸ਼ੇ ਦਾ ਲੱਕ ਤੋੜ ਦੂੰਗਾ, 1 ਮਹੀਨੇ 'ਚ ਖਤਮ ਕਰ ਦੂੰਗਾ, ਅਤੇ ਮੈਂ ਉਸ ਟਾਈਮ 'ਤੇ ਉੱਠ ਕੇ ਗੱਲ ਕੀਤੀ ਸੀਗੀ ਕਿ ਕੈਪਟਨ ਸਾਹਿਬ ਤੁਸੀਂ ਤੋੜ ਸਕਦੇ ਹੋ, ਤੁਸੀਂ ਕਰ ਸਕਦੇ ਹੋ, ਪਰ ਜਿਹੜੇ ਸਾਡੇ ਵੀਰ ਭੈਣ ਭਰਾ ਇਸ ਡਰੱਗ ਦੇ ਵਿੱਚ ਫਸ ਚੁੱਕੇ ਆ ਉਹਨਾਂ ਨੂੰ ਸੰਭਾਲਣਾ ਕਿੱਦਾਂ ਆ? ਇੰਨੀ ਤਾਂ ਜਗ੍ਹਾ ਆਪਣੇ ਕੋਲ ਹਸਪਤਾਲਾਂ 'ਚ ਨਹੀਂ ਹੈਗੀ, ਇੰਨੀ ਜਗ੍ਹਾ ਆਪਣੇ ਕੋਲ ਕੋਈ ਆਪਣਾ ਕੋਈ ਨਸ਼ਾ ਮੁਕਤ ਕੇਂਦਰਾਂ ਦੇ ਵਿੱਚ ਨਹੀਂ ਹੈਗੀ, ਇਹਨਾਂ ਨੂੰ ਸੰਭਾਲਾਂਗੇ ਕਿਵੇਂ? ਉਸ ਪੋਲਿਸੀ ਦੇ ਤਹਿਤ ਜਿਹੜੀ ਦਵਾਈ ਜਿਹੜੀ ਸ਼ੁਰੂ ਹੋਈ ਆ ਇਸ ਵੇਲੇ, ਠੀਕ ਆ ਡਾਕਟਰਾਂ ਦੀ ਕਮੀ ਰਹੀ ਆ, ਉਹਨਾਂ ਦਾ ਪ੍ਰੋਪਰ ਸਿਸਟਮ ਦੇ ਨਾਲ ਨਹੀਂ ਚੱਲ ਸਕਿਆ, ਇੱਕ ਵੱਖਰੀ ਗੱਲ ਹੈ, ਪਰ ਜਿਹੜੀ ਦਵਾਈ ਮੁਹੱਈਆ ਹੋਈ ਆ ਉਹ ਮੇਰੀ ਸੋਚ ਦੇ ਉੱਤੇ ਕੈਪਟਨ ਸਾਹਿਬ ਨੇ ਸ਼ੁਰੂ ਕੀਤੀ ਸੀ ਜੀ। ਤਾਂ ਹੁਣ ਅਨੂਪ ਜੀ ਵਿਰਸਾ ਸਿੰਘ ਵਲਟੋਆ ਲਗਾਤਾਰ ਤੁਹਾਡੇ ਲੋਕ ਹਲਕੇ ਦੇ ਵੀ ਕਹਿੰਦੇ ਨੇ ਵੀ ਮੋਹਰੀ ਇਹ ਰਹੇ ਨੇ, ਤਾਂ ਹੁਣ ਉਹਨਾਂ ਦੇ ਨਾਲ ਜੇ ਤੁਹਾਡਾ ਮੁਕਾਬਲਾ ਆਉਂਦਾ, ਟਿਕਟ ਤੁਹਾਨੂੰ ਮਿਲਦੀ ਆ, ਤਾਂ ਫਿਰ ਵਿਰੋਧੀ ਧਿਰ ਨਾਲ ਪਾਰਟੀ, ਵਿਰੋਧੀ ਧਿਰ ਨਾਲ ਸਿੰਘ ਕਿਵੇਂ ਫਸਣਗੇ? ਪੂਰੇ ਫਸਣਗੇ ਜੀ, ਅੱਗੇ ਵੀ ਲੜਦੇ ਰਹੇ, ਇੱਕ ਦੂਜੇ ਦੇ ਖਿਲਾਫ਼ ਗਾਂ ਵੀ ਲੜਾਂਗੇ, ਹੁਣ ਤਾਂ ਫਿਰ ਨਾਲ ਭਰਾ ਵੀ ਆ ਗਏ। ਇਹ ਤਾਂ ਪਾਰਟੀ ਲੋਕਾਂ ਵੇਖਣਾ ਕਿੱਧਰ ਚੱਲਣਾ।
अच्छा जिवें लगातार कहे जांदा वी इधरले पट्टी एरिए दी आपां जिक्र कर रहे हुण तुसीं जिवें चर्चा आउंदियां ने वी गुरमुख सिंह जी पट्टी तों लड़नगे तां लगातार अंदर दीआं गल्लां वी आउंदियां ने वी शायद हो सकदा वी क्यारों परिवार वी जिहड़ा उह अकाली दल छड्ड के बीजेपी च शामिल होऊगा तां फिर इहनां दा आपसी छड्ड के फिर उह गुरमुख सिंह फिर खेम करन तों जाणगे जां पट्टी तों क्यारों साहिब वी जे मान लो पहली गल तां मेरी उहनां नाल कदी कोई इस गल ते जिक्र नहीं होया ना मैं कदी उहनां नूं मिलिया इस गल दे उत्ते जां ना वैसे वी कदी मिलिया ਇਹ ਤੇ ਜੋ ਮੈਂ ਸਮਝਦਾ ਕੈਰੋ ਸਾਹਿਬ ਕਦੇ ਵੀ ਅਕਾਲੀ ਦਲ ਨਹੀਂ ਛੱਡਣਗੇ ਦੂਸਰੀ ਗੱਲ ਰਹੀ ਇਹ ਤਾਂ ਭੁੱਲਾ ਜੀ ਆਪ ਦੱਸ ਸਕਦੇ ਆ ਕਿ ਉਹ ਸੰਤੁਸ਼ਟ ਨੇ ਮੇਰੇ ਆਉਣ ਨਾਲ ਕਿ ਨਹੀਂ ਆ ਪਹਿਲ ਉਹਨਾਂ ਦੇ ਮਗਰ ਮੈਂ ਆਇਆ ਨਾ ਕਿ ਮੇਰੇ ਮਗਰ ਉਹ ਆਏ ਇਸ ਕਰਕੇ ਮੈਂ ਤੇ ਉਹਨਾਂ ਨੂੰ ਇੱਕ ਆਪਦਾ ਛੋਟਾ ਭਰਾ ਕਹਿ ਲਓ ਵੱਡਾ ਭਰਾ ਕਹਿ ਲਓ ਮੈਂ ਤਾਂ ਉਹ ਮੰਨ ਕੇ ਚੱਲਦਾ ਤੇ ਨਾਲ ਲੈ ਕੇ ਚੱਲਣ ਵਾਲੀ ਹਮੇਸ਼ਾ ਗੱਲ ਕਰੂੰਗਾ ਮੈਂ ਕਦੀ ਪਾੜੋ ਵਾਲੀ ਰਾਜਨੀਤੀ ਕਦੀ ਨਹੀਂ ਕੀਤੀ ਅੱਜ ਤੱਕ ਤਾਂ ਫਿਰ ਅਨੂਪ ਜੀ ਜਿਵੇਂ ਹੁਣ ਲਗਾਤਾਰ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਦਾਅਵੇ ਬਹੁਤ ਆਉਂਦੇ ਨੇ ਠੀਕ ਆ ਕਹੇ ਵੀ ਜਾਂਦੇ ਵੀ ਇਹ ਨੌਕਰੀਆਂ ਦੇ ਦਾਂਗੇ ਨਸ਼ਾ ਖਤਮ ਕਰ ਦਿੱਤਾ ਜਾਊਗਾ ਔਰ ਇਹਦੇ ਨਾਲ ਹੀ ਜਿਵੇਂ ਪਾਰਟੀ ਸੱਤਾ ਦੇ ਵਿੱਚ ਆਈ ਤਾਂ ਜਿਹੜੇ ਕਾਂਗਰਸੀ ਲੀਡਰ ਸੀ ਤੁਸੀਂ ਕਾਂਗਰਸ ਚੋਂ ਨਿਕਲ ਗਏ ਮੈਂ ਤਾਂ ਗੱਲ ਕਰ ਰਿਹਾ ਵੀ ਜਿਹੜੇ ਕਾਂਗਰਸੀ ਸਰਪੰਚ ਸੀ ਜਿਨ੍ਹਾਂ ਤੋਂ ਲੋਕ ਕਹਿੰਦੇ ਸੀ ਵੀ ਅਸੀਂ ਡਾਢੇ ਦੁਖੀ ਹਾਂ ਜਿਨ੍ਹਾਂ ਨੇ ਸਾਡੇ ਕੰਮ ਨਹੀਂ ਹੋਣ ਦਿੱਤੇ ਜਿਨ੍ਹਾਂ ਨੇ ਸਾਡੀਆਂ ਗਲੀਆਂ ਨਾਲੀਆਂ ਨਹੀਂ ਬੰਦ ਦਿੱਤੀਆਂ ਉਹਨਾਂ ਤੋਂ ਲੋਕ ਕੀ ਕਹਿੰਦੇ ਸੀ ਅਸੀਂ ਬਦਲਾਵ ਚਾਹੁਣ ਦੇ ਚੱਕਰ ਦੇ ਵਿੱਚ ਆਮ ਆਦਮੀ ਪਾਰਟੀ 'ਚ ਗਏ ਹਾਂ ਤਾਂ ਹੁਣ ਉਹੀ ਸਰਪੰਚ ਫਿਰ ਮੋਹਰੀ ਹੋ ਕੇ ਅੱਗੇ ਲੱਗ ਗਏ ਉਹ ਤਾਂ ਵਿਚਾਰੇ ਇਸ ਵੇਲੇ ਫਸੇ ਪਏ ਆ ਕੋਈ ਨਰੇਗਾ 'ਚ ਫਸਿਆ ਹੈ ਕੋਈ ਕਿਸੇ ਹੋਰ ਕੰਮ 'ਚ ਫਸਿਆ ਉਹਦਾ ਆਪਦੀ ਜਾਨ ਲਕਾਉਂਦੇ ਫਿਰਦੇ ਆ ਵਿਚਾਰੇ ਉਹਨਾਂ ਦਾ ਕਸੂਰ ਕੋਈ ਨਹੀਂ ਤਾਂ ਫਿਰ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਉਹਨਾਂ ਦਾ ਕੀ ਬਣੂਗਾ ਆਉਣ ਵਾਲਾ ਇਲੈਕਸ਼ਨ ਜਿਹੜਾ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਹਮੇਸ਼ਾ ਲੋਕਾਂ ਨੇ ਪਾਲਿਸੀ ਦੇ ਉੱਤੇ ਲੜਾਈ ਲੜਨੀ ਹੁੰਦੀ ਹੈ ਔਰ ਆਪਦੇ ਕੈਂਡੀਡੇਟ ਦੇ ਦੇਖਣੇ ਪੈਂਦੇ ਆ ਵੀ ਕਿਹੜਾ ਕਿਹੜਾ ਕੈਂਡੀਡੇਟ ਸਾਹਮਣੇ ਆ ਆਉਣ ਵਾਲਾ ਜਿਹੜਾ 27 ਵਾਲਾ ਇਲੈਕਸ਼ਨ ਹੋਊਗਾ ਉਹਦੇ ਵਿੱਚ ਉਹੀ ਬੰਦਾ ਜਿੱਤੂਗਾ ਜਿਹਦਾ ਚਿਹਰਾ ਮੋਹਰਾ ਸਭ ਤੋਂ ਸਾਫ਼ ਸੁਥਰਾ ਤੇ ਵਧੀਆ ਅਕਸ ਵਾਲਾ ਹੋਊਗਾ ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਤੁਸੀਂ ਗੱਲ ਕਰਦੇ ਹੋ ਮੁੱਖ ਪਾਰਟੀ ਭਾਜਪਾ ਬਣ ਕੇ ਉਭਰੂਗੀ ਇਹ ਮੈਨੂੰ ਆਉਣ ਵਾਲਾ ਸਮਾਂ ਦੂਰ ਤੱਕ ਦੇ ਸਕਦਾ ਅਨੂਪ ਜੀ ਜਿਵੇਂ ਤੁਸੀਂ ਕਿਹਾ ਵੀ ਹੋ ਸਕਦਾ ਵੀ ਬੀਜੇਪੀ ਦੀ ਗੱਲ ਕੀਤਾ ਵੀ ਸਭ ਤੋਂ ਮੋਹਰੀ ਹੋਊਗਾ ਪਰ ਦਿੱਲੀ ਅੰਦੋਲਨ ਦੀਆਂ ਯਾਦਾਂ ਅਜੇ ਕਹਿੰਦੇ ਵੀ ਤਾਜ਼ੀਆਂ ਨੇ ਜ਼ਖਮ ਅਜੇ ਅੱਲੇ ਨੇ ਉੱਥੇ ਇੰਨੇ ਕਿਸਾਨ ਸ਼ਹੀਦ ਹੋਏ ਕਈ ਅਜੇ ਵੀ ਜੇਲ੍ਹਾਂ 'ਚ ਬੰਦ ਪਏ ਨੇ ਉਹ ਰਿਹਾਅ ਨਹੀਂ ਹੋਏ ਉਹ ਕਹਿੰਦੇ ਸੀ ਜੇ ਧਰਨਾ ਥੋੜ੍ਹਾ ਹੋਰ ਲੰਮਾ ਚੱਲਦਾ ਸੀ ਜਿਹੜੇ ਕਾਗਜ਼ ਸਾਡੇ ਰਹਿ ਗਏ ਸੀ ਕਾਰਜ ਉਹ ਵੀ ਪੂਰੇ ਕਰਕੇ ਆਉਣੇ ਸੀ ਔਰ ਜੇ ਕਾਂਗਰਸ ਦੀ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਵੀ ਸਾਡੇ 84 ਵਾਲੇ ਜ਼ਖਮ ਅਜੇ ਅੱਲੇ ਨੇ ਤਾਂ ਪਹਿਲਾਂ ਉੱਧਰ ਤੁਸੀਂ ਉਹ ਚੀਜ਼ਾਂ ਫੇਸ ਕੀਤੀਆਂ ਹੁਣ ਬੀਜੇਪੀ ਦੇ ਜਿਹੜੇ ਉਹ ਕਹਿ ਲਓ ਵੀ ਉਹਦੇ ਉੱਪਰ ਚਾਦਰ ਪਾਉਣੀ ਉਹ ਜ਼ਖਮਾਂ ਦੇ ਉੱਪਰ ਕਿਵੇਂ ਪਾਊ ਚਾਹੇ ਕੋਈ ਵੀ ਆਪਾਂ ਗੱਲ ਕਰ ਲਈਏ ਹਰ ਗੱਲ ਦਾ ਮਸਲਾ ਜਿਹੜਾ ਮੇਜ਼ ਤੇ ਬਹਿ ਕੇ ਹੱਲ ਹੁੰਦਾ ਟੇਬਲ ਟਾਕ ਹਮੇਸ਼ਾ ਕਰਨੀ ਚਾਹੀਦੀ ਹੈ ਲੜਾਈ ਜਿੰਨੀ ਮਰਜ਼ੀ ਆਪਾਂ ਲੜ ਲਈਏ ਜਿੰਨਾ ਚਿਰ ਤੱਕ ਆਪਾਂ ਮੇਜ਼ ਤੇ ਨਹੀਂ ਬੈਠਾਂਗੇ ਉਹਨਾਂ ਚਿਰ ਤੱਕ ਉਹਦਾ ਹੱਲ ਨਹੀਂ ਨਿਕਲਣਾ ਸਾਰੇ ਵੈਲਕਮ ਹੈ ਜਿਹਦਾ ਜੋ ਵੀ ਕੋਈ ਸੁਝਾਅ ਆ ਉਹ ਜਿੱਥੋਂ ਤੱਕ ਵੀ ਉਸ ਦੇ ਪਹੁੰਚਿਆ ਉੱਥੋਂ ਤੱਕ ਉਹਨੂੰ ਦੱਸਣਾ ਚਾਹੀਦਾ ਹੈ ਔਰ ਉਹ ਜਿਹੜਾ ਲੀਡਰ ਆ ਚਾਹੇ ਬੀਜੇਪੀ ਦਾ ਕੋਈ ਲੀਡਰ ਆ ਚਾਹੇ ਕੋਈ ਹੋਰ ਕਿਸਾਨ ਜਥੇਬੰਦੀ ਦਾ ਲੀਡਰ ਆ ਉਹ ਆਪਸ 'ਚ ਬਹਿ ਕੇ ਡਿਸਕਸ ਕਰਨਾ ਚਾਹੀਦਾ ਹੈ ਕਿ ਆਹ ਸਾਡੀ ਪ੍ਰੋਬਲਮ ਆ ਇਹਨੂੰ ਇਸ ਤਰੀਕੇ ਨਾਲ ਹੱਲ ਕਰਨਾ ਚਾਹੀਦਾ ਕਦੇ ਵੀ ਕੋਈ ਵੀ ਬਾਪ ਕਹਿ ਲਓ ਪ੍ਰਧਾਨ ਮੰਤਰੀ ਇੱਕ ਬਾਪ ਹੁੰਦਾ ਆ ਜਾਂ ਮਾਂ ਹੁੰਦੀ ਆ ਉਹ ਕਦੇ ਵੀ ਆਪਦੇ ਬੱਚਿਆਂ ਨੂੰ ਦੁਖੀ ਨਹੀਂ ਵੇਖ ਸਕਦੀ ਤਾਂ ਹੁਣ ਜਿਵੇਂ ਤੁਸੀਂ ਕਿਹਾ ਦੁਖੀ ਨਹੀਂ ਦੇਖ ਸਕਦੇ ਪਰ ਸੀਐਮ ਮਾਨ ਸਾਹਿਬ ਦੇ ਦੋ ਤਿੰਨ ਜਿਹੜੇ ਕਹਿ ਲਓ ਛੇਤੇ ਲਾ ਲਓ ਜਾਂ ਦੋ ਤਿੰਨ ਮੰਤਰੀ ਲਾ ਲਓ ਉਹ ਵਿਜੀਲੈਂਸ ਨੇ ਚੱਕ ਲਏ ਤਾਂ ਉਹ ਉਹਨਾਂ ਦਾ ਬਿਆਨ ਆਇਆ ਜੀ ਕਿਸੇ ਤੇ ਵੀ ਤਰਸ ਤੇ ਕਿਸੇ ਤੇ ਵੀ ਰਹਿਮ ਨਹੀਂ ਕੀਤਾ ਜਾਊਗਾ ਤੇ ਜੇ ਉਹ ਕਾਨੂੰਨ ਦੀ ਉਲੰਘਣਾ ਕਰਨਗੇ ਤਾਂ ਫਿਰ ਪੁਲਿਸ ਵਾਲੇ ਤਾਂ ਚੱਕਣਗੇ ਨਾ ਜੀ ਆਪਦੀ ਆਪਦਾ ਜੋ ਵੀ ਉਹਨਾਂ ਨੇ ਗਲਤੀ ਕੀਤੀ ਆ ਉਹ ਭੁਗਤਣਾ ਤਾਂ ਪਊਗਾ ਕਾਨੂੰਨ ਹਰ ਇੱਕ ਵਾਸਤੇ ਇੱਕੋ ਜਿਹਾ ਹੀ ਹੈ ਚਾਹੇ ਉਹ ਅਮੀਰ ਹੈ ਚਾਹੇ ਉਹ ਗਰੀਬ ਹੈ ਚਾਹੇ ਉਹ ਮੰਤਰੀ ਹੈ ਚਾਹੇ ਉਹ ਸੰਤਰੀ ਹੈ ਕਾਨੂੰਨ ਤੇ ਹਰ ਇੱਕ ਵਾਸਤੇ ਅੱਛਾ ਅਨੂਪ ਜੀ ਤੁਸੀਂ ਕਿਵੇਂ ਦੇਖਦੇ ਹੋ ਵੀ ਹੁਣ ਜਿਨ੍ਹਾਂ ਦੇ ਹੱਥਾਂ 'ਚ ਲਗਾਮਾਂ ਨੇ ਤੇ ਕੀ ਉਹ ਘੋੜਾ ਸਿਰੇ ਤੱਕ ਲਾ ਲੈਣਗੇ ਕਿਹੜੀ ਪਾਰਟੀ ਦੀ ਗੱਲ ਕਰਦੇ ਹੋ ਜੇ ਆਪਾਂ ਸੱਤਾ ਦੇ ਵਿੱਚ ਪਾਰਟੀ ਜਿਹੜੀ ਇਹਦੀ ਜ਼ਿਕਰ ਕਰ ਲਈਏ ਮੈਂ ਨਹੀਂ ਸਮਝਦਾ ਜੀ ਮੈਂ ਨਹੀਂ ਸਮਝਦਾ ਕੀ ਕਾਰਨ ਲੋਕਾਂ ਦੇ ਵਿੱਚ ਵਿਚਰਨਾ ਲੋਕਾਂ ਦੀ ਆਸਾਂ ਤੇ ਨਾ ਪੂਰੇ ਉਤਰਨਾ ਇਸ ਕਰਕੇ ਪਾਰਟੀ ਸਿਰੇ ਨਹੀਂ ਲਾ ਸਕਦੀ ਮੈਨੂੰ ਵੀ ਆਫਰਾਂ ਸੀਗੀਆਂ ਜੁਆਇਨ ਕਰਨ ਦੀਆਂ ਆਮ ਆਦਮੀ ਪਾਰਟੀ ਆਮ ਪਾਰਟੀ ਦੀਆਂ ਮੈਨੂੰ ਪਿਛਲਾ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਵੀ ਟਿਕਟ ਦਿੰਦੇ ਸੀ ਮੇਰੇ ਕੋਲ ਕਿਸੇ ਬੰਦੇ ਨੇ ਅਪਰੋਚ ਕੀਤੀ ਸੀ ਇਸ ਵਾਰੀ ਵੀ ਇੱਕ ਦੋ ਬੰਦਿਆਂ ਨੇ ਵਿਧਾਨ ਸਭਾ ਵਾਸਤੇ ਵੀ ਅਪਰੋਚ ਕੀਤੀ ਸੀ ਮੈਂ ਉਹਨਾਂ ਨੂੰ ਜਵਾਬ ਦਿੱਤਾ ਸੀ ਮੇਰੀ ਸੋਚ ਤੁਹਾਡੇ ਨਾਲ ਨਹੀਂ ਰਲਦੀ ਇਸ ਕਰਕੇ ਮੈਂ ਤੁਹਾਡੇ ਨਾਲ ਨਹੀਂ ਜੁਆਇਨ ਕਰ ਅੱਛਾ ਫਿਰ ਤੁਹਾਨੂੰ ਹੁਣ ਬੀਜੇਪੀ 'ਚ ਕੀ ਹੈ ਜਿਹਾ ਵੱਖਰਾ ਲੱਗਾ ਡਿਸਿਪਲਿਨ ਫੋਰਸ ਦੇ ਵਿੱਚ ਮੈਂ ਕੰਮ ਕਰਨ ਵਾਲਾ ਬੰਦਾ ਜੀ ਤੇ ਡਿਸਿਪਲਿਨ 'ਚ ਰਹਿ ਕੇ ਮੈਂ ਕੰਮ ਕਰਨ ਵਾਲਾ ਬੰਦਾ ਹੈ ਇਹ ਪਾਰਟੀ ਦੇ ਵਿੱਚ ਡਿਸਿਪਲਿਨ ਆ ਔਰ ਉਸ ਡਿਸਿਪਲਿਨ ਤੋਂ ਬਾਹਰ ਜੇ ਕੋਈ ਵੀ ਗੱਲ ਕਰਦਾ ਹੈ ਤੇ ਉਸ ਬੰਦੇ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਂਦਾ ਹੈ ਜੇ ਮੈਂ ਮਿਸਾਲ ਦੇ ਤੌਰ ਤੇ ਤੁਹਾਡੇ ਨਾਲ ਗੱਲ ਕਰਾਂ ਤੇ ਆਪਣਾ ਜਸਵੰਤ ਸਿੰਘ ਐਕਸਟਰਨਲ ਅਫੇਅਰ ਮਿਨਿਸਟਰ ਰਹੇ ਸੀ ਉਹਨਾਂ ਨੂੰ
टिकट नहीं सी दिती गई दूसरी बार। और जे एडे वे बंद डिसिप्लिन च ना रहन करके टिकटा कटिया जा सकदियां ते असी ते हाली नर्सरी क्लास च पए आ बीजेपी दे विच, असी ते इह चीज़ां सोच के करांगे। पर हुण तां आम आदमी पार्टी भी इन्हां पक्खों तां सख्त होई पई है, जिहड़ा लीडर गलत करदा जां करप्शन करदा उहनूं चक के बाहर मार दे। जिन्ना चिर तक रिजल्ट नहीं आउणगे ना जी, उहनां चिर तक कुछ सामने तस्वीर दिखूगी नहीं तुहानूं। ते हुण अनूप जी, जिवें लगातार बीजेपी पंजाब दे विच, मैं पहलां वी सवाल कीता सी वी दिल्ली वाले जख्म भुल्ले नहीं, ਤਾਂ ਹੁਣ ਉਹਨਾਂ ਦੇ ਵਿੱਚ ਜਿਹੜਾ ਤੁਸੀਂ ਆਪਣਾ ਬਾਰਡਰ ਏਰੀਆ ਬਾਰਡਰ ਬੈਲਟ ਆ, ਵੀ ਬਾਹਲੇ ਕਿਸਾਨ ਇੱਥੋਂ ਹੋਏ ਨੇ, ਸਭ ਤੋਂ ਮੋਹਰੀ ਵੀ ਜਿਹੜੀ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਭ ਤੋਂ ਅੱਗੇ ਸੀ ਮਾਝੇ ਵਾਲੇ। ਬਿਲਕੁਲ। ਤਾਂ ਉਹ ਅਜੇ ਵੀ ਕਹਿੰਦੇ ਨੇ ਵੀ ਸਾਡੀਆਂ ਉਹ ਚੀਜ਼ਾਂ ਪੂਰੀਆਂ ਨਹੀਂ ਹੋਈਆਂ, ਅਸੀਂ ਬੀਜੇਪੀ ਆਉਣ ਨਹੀਂ ਦੇਣੀ ਸੱਤਾ ਦੇ ਵਿੱਚ। ਇਹ ਤੇ ਭਰਾਵਾਂ ਦੀ ਚੀਜ਼ ਹੈ, ਮੈਂ ਨਹੀਂ ਕਹਿੰਦਾ ਉਹਨਾਂ ਦੇ ਕੋਈ ਗਲਤ ਵਿਚਾਰ ਸੀ ਜਾਂ ਉਹਨਾਂ ਨੇ ਕੋਈ ਆਪਦੀ ਚੀਜ਼ ਲਾਗੂ ਹੋਣ ਤੋਂ ਰਹਿ ਗਈ। ਜੇ ਕੋਈ ਚੀਜ਼ ਮੈਂ ਅੱਗੇ ਵੀ ਬੇਨਤੀ ਕੀਤੀ ਹੈ, ਕੋਈ ਰਹਿ ਗਈ ਆ ਤੇ ਹਮੇਸ਼ਾ ਮੇਜ਼ ਤੇ ਬਹਿ ਕੇ ਉਹਦਾ ਹੱਲ ਕਰਨਾ ਚਾਹੀਦਾ ਆ, ਉਸ ਤਰ੍ਹਾਂ ਉਹਦਾ ਹੱਲ ਕਦੀ ਵੀ ਨਹੀਂ ਨਿਕਲ ਸਕਦਾ। ਅੱਛਾ, ਫਿਰ ਹੁਣ ਜਿਹੜੇ ਤੁਹਾਡੇ ਨਾਲ ਦੇ ਵਰਕਰ ਨੇ ਜਾਂ ਜਿਹੜੀ ਤੁਹਾਡੀ ਮਗਰ ਤੁਹਾਡੀਆਂ ਜੜ੍ਹਾਂ ਸੀ, ਕਿਉਂਕਿ ਮੋਸਟਲੀ ਤੁਸੀਂ ਪਾਵਰ ਅੱਗੇ ਹੁੰਦੇ ਸੀ, ਚਾਹੇ ਫਾਦਰ ਸਾਹਿਬ ਸੀ ਪਰ ਕਲਮ ਤੁਹਾਡੀ ਚੱਲਦੀ ਹੁੰਦੀ ਸੀ, ਜਿਹਦਾ ਨੂੰ ਚੱਲਦੀ, ਫਿਰ ਤੁਹਾਡੇ ਪਿਆਰ ਵੀ ਲੋਕਾਂ ਨਾਲ ਤੁਹਾਡੇ ਨਾਲ ਜ਼ਿਆਦਾ ਹੋਊਗਾ, ਹੁਣ ਉਹ ਲੋਕ ਤੁਹਾਡੇ ਮਗਰ ਬੀਜੇਪੀ 'ਚ ਜਾਣ ਰੈਡੀ ਹੋ ਗਏ? ਇਹ ਤਾਂ ਵਕਤ ਦੱਸੂਗਾ। ਜੋ ਮੈਨੂੰ ਦੇਖ ਰਿਹਾ ਹੈ, ਅੱਜ ਦੀ ਤਰੀਕ ਦੇ ਵਿੱਚ ਇੱਕ ਤੂਫਾਨ ਆਊਗਾ ਖੇਮਕਰਨ ਹਲਕੇ ਦੇ ਵਿੱਚ, ਔਰ ਉਹ ਤੂਫਾਨ ਨਾ ਅਕਾਲੀਆਂ ਤੋਂ ਰੋਕਿਆ ਜਾਣਾ, ਨਾ ਆਮ ਆਦਮੀ ਤੋਂ ਰੋਕਿਆ ਜਾਣਾ, ਨਾ ਕਾਂਗਰਸ ਤੋਂ ਰੋਕਿਆ ਜਾਣਾ, ਇਹ ਮੈਂ ਦਾਅਵੇ ਨਾਲ ਕਹਿ ਸਕਦਾ। ਮਤਲਬ ਉਹ ਤੂਫਾਨ ਦਾ ਨਾਮ ਕੀ ਹੋਵੇ ਜੀ? ਅਨੂਪ ਸਿੰਘ ਭੁੱਲਰ? ਇਹ ਮੈਨੂੰ ਨਹੀਂ ਪਤਾ ਜੀ, ਇਹ ਤੇ ਪਾਰਟੀ ਨੂੰ ਪਤਾ ਜੀ ਕਿਹਦੇ ਨਾਂ ਤੇ, ਬੀਜੇਪੀ ਦੇ ਨਾਂ ਤੇ ਕੰਮ ਕਰਾਂਗੇ ਪੂਰਾ। ਅੱਛਾ, ਹੋਰ ਕੀ ਸੁਨੇਹਾ ਦੇਣਾ ਚਾਹੁੰਦੇ? ਮੇਰਾ ਸੁਨੇਹਾ ਇਹੋ ਹੀ ਹੈ ਜੀ, ਸਾਰਿਆਂ ਭਰਾਵਾਂ ਨੂੰ ਸੁੱਖ ਤੇ ਸ਼ਾਂਤੀ ਜਿਹੜੀ ਆ ਉਹ ਬਣਾ ਕੇ ਰੱਖਣੀ ਚਾਹੀਦੀ ਹੈ, ਔਰ ਹਮੇਸ਼ਾ ਟੇਬਲ ਤੇ ਬਹਿ ਕੇ ਸਾਰੀ ਗੱਲਬਾਤ ਕਰੋ। ਔਰ ਜਿਹੜੀ ਆਪਾਂ ਹੀਰੋਇਨ ਤੇ ਸਮੈਕ ਦੀ ਗ੍ਰਸਤ ਦੇ ਵਿੱਚ ਆਪਣੀ ਆਉਣ ਵਾਲੀ ਜਨਰੇਸ਼ਨ ਫਸ ਗਈ ਆ, ਇਹਨੂੰ ਇਸ ਜੰਜਾਲ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਜਾਓ। ਮੇਰਾ ਸੰਦੇਸ਼ ਆ ਸਾਰਿਆਂ ਭੈਣ ਭਰਾਵਾਂ ਨੂੰ ਇਹੀ ਆ। ਤਾਂ ਇਹ ਲਗਾਤਾਰ, ਜਿਵੇਂ ਹੁਣ ਮੈਂ ਲਾਸਟਲਾ ਸਵਾਲ ਹੀ ਵੀ, ਲਗਾਤਾਰ ਸਰਕਾਰ ਹੁਣ ਵੀ ਕਹਿੰਦੀ ਆ ਰਹੀ ਹੈ ਵੀ ਅਸੀਂ ਆਹ ਚੀਜ਼ ਕਰਾਂਗੇ, ਪਰ ਉਹ ਉੱਪਰੋਂ ਤਾਂ ਪ੍ਰੈਸ਼ਰ ਪੂਰਾ ਹੈਗਾ, ਹੁਣ ਥੱਲੇ ਜਿਹੜੀ ਮਤਲਬ ਪੁਲਿਸ ਲੈਵਲ ਤੇ ਕੰਮ ਜਿਹੜਾ ਹੁੰਦਾ ਜੀ, ਉਹ ਨਹੀਂ ਅੱਗੇ ਕਰਦਾ? ਇਹ ਸਾਰਾ ਪੁਲਿਸ ਇਕੱਲੀ ਕੁਛ ਨਹੀਂ ਕਰ ਸਕਦੀ ਜੀ, ਜਿੰਨਾ ਚਿਰ ਤੱਕ ਲੋਕਾਂ ਨੂੰ ਜਾਗਰੂਕ ਨਹੀਂ ਕੀਤਾ ਜਾਊਗਾ, ਜਿੰਨਾ ਚਿਰ ਤੱਕ ਆਉਣ ਵਾਲੀ ਪੀੜ੍ਹੀ ਨੂੰ, ਯੂਥ ਨੂੰ ਤਾਂ ਮੋਟੀਵੇਟ ਨਹੀਂ ਕੀਤਾ ਜਾਊਗਾ, ਉਹਨੀ ਦੇਰ ਤੱਕ ਇਹਦਾ ਹੱਲ ਨਹੀਂ ਨਿਕਲਣਾ। ਔਰ ਇਸ ਮੁੱਦੇ ਵਾਸਤੇ ਜੋ ਮੇਰੀ ਸੈਂਟਰਲ ਲੀਡਰਸ਼ਿਪ ਨਾਲ ਗੱਲ ਹੋਈ ਆ, ਉਤਲੇ ਪੱਧਰ ਤੇ ਕਈ ਗੱਲਾਂ ਹੋਈਆਂ ਨੇ, ਉਸ ਮੁੱਦੇ ਨੂੰ ਜੇ ਆਪਾਂ ਲੈ ਕੇ ਚੱਲਾਂਗੇ ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿੱਡੇ ਵੱਡੇ ਪੱਧਰ ਤੇ ਬੀਜੇਪੀ ਇਸ ਚੀਜ਼ ਨੂੰ ਮੋਟੀਵੇਟ ਕਰਕੇ ਬਾਹਰ ਲੈ ਕੇ ਆਊਗੀ। ਜੀ ਬਿਲਕੁਲ ਅਨੂਪ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ। ਸੋ ਬਿਲਕੁਲ ਜੀ, ਇਸੇ ਤਰ੍ਹਾਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜੇ ਨਵੇਂ ਚਿਹਰੇ ਨੇ ਜਾਂ ਜਿਨ੍ਹਾਂ ਨੇ ਸਿਆਸਤ ਵਾਸਤੇ ਕੁਝ ਕੀਤਾ, ਰਾਜਨੀਤੀ ਲਈ ਚੰਗੀ ਸੋਚ ਰੱਖਦੇ ਨੇ, ਉਹਨੂੰ ਤੁਹਾਡੇ ਰੂਬਰੂ ਪੇਸ਼ ਕਰਦੇ ਰਹੇ ਸੀ, ਅਨੂਪ ਜੀ ਨੇ ਆਪਣਾ ਕੀਮਤੀ ਸਮਾਂ ਦਿੱਤਾ, ਆਸ ਕਰਦੇ ਗੱਲਬਾਤ ਵਧੀਆ ਲੱਗੀ ਹੋਊਗੀ। ਅਨੂਪ ਜੀ ਜਾਂਦੇ ਆ ਫਿਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।